ਵਡਮੁੱਲੇ ਵਿਚਾਰਾਂ ਵਾਲੇ ਗੁਰੂ ਘਰ ਦੇ ਸੰਗੀ ਅਤੇ ਨਿਤਨੇਮੀ ਇੱਕ ਬਹੁਪੱਖੀ ਸ਼ਖਸੀਅਤ ਸਰਦਾਰਨੀ ਮਹਿੰਦਰ ਕੌਰ ਪਰਮਾਤਮਾ ਤੋਂ ਬਖਸ਼ੀ ਸੌਸਾਂ ਦੀ ਪੂੰਜੀ ਨੂੰ ਖਰਚਦੇ ਹੋਏ ਅਚਾਨਕ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ। ਉਨ੍ਹਾਂ ਦੀ ਆਤਮਿਕ ਸ਼ਾਂਤੀ ਲਈ ਅੰਤਿਮ ਅਰਦਾਸ ਭਾਈ ਮਹਾਂ ਸਿੰਘ ਦੀਵਾਨ ਹਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਸਮੂਹ ਪਰਿਵਾਰ ਵੱਲੋਂ ਕਰਵਾਈ ਗਈ, ਜਿਸ ਵਿਚ ਕਈ ਪ੍ਰਮੁੱਖ ਸ਼ਖਸੀਅਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੀਆਂ। ਇਸ ਮੌਕੇ ਰਾਗੀ ਸਿੰਘਾਂ ਵੱਲੋਂ ਵਿਰਾਗਮਈ ਕੀਰਤਨ ਵੀ ਕੀਤਾ ਗਿਆ।
ਸੋ ਕੀਤਾ ਪਿਛਲੀ ਸਿਆਸਤ ਦਾ ਭਾਣਾ ਅਕਾਲ ਪੁਰਖ ਦਾ ਅਰਦਾਸ ਕੀਤੀ ਹੈ ਸਾਰੀ ਸੰਗਤ ਨੇ ਮੈਂ ਵੀ ਜੋਜਰੀ ਦੇਵ ਜੀ ਅਰਦਾਸ ਕਰਦਾ ਹਾਂ ਕਿ ਹੇ ਸੱਚਾ ਪਾਤਸ਼ਾਹ ਉਸ ਬੀਬੀ ਨੂੰ ਜੋ ਸਾਡੇ ਤੋਂ ਸ੍ਰੀ ਵਿਛੋੜਾ ਲੈ ਕੇ ਉਹਨਾਂ ਨੂੰ ਆਪਦੇ ਚਰਨਾਂ ਚ ਨਿਵਾਸ ਦੇ ਤੇ ਪਿੱਛੇ ਸਾਰੇ ਪਰਿਵਾਰ ਨੂੰ ਭਾੜਾ ਮਨ ਦਾ ਬਲ ਬਖਸ਼ੀ ਇੰਨਾ ਹੀ ਕਹਿੰਦਾ ਹੋਇਆ ਕਿਵਾਂ ਮੰਗਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਜਿੰਨੀ ਵੀ ਸਾਧ ਸੰਗਤ ਇਸ ਭੋਗ ਸਮੇਂ ਇੱਥੇ ਪਹੁੰਚੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਕਦਮ ਤੁਸੀਂ ਇੱਥੇ ਚੱਲ ਕੇ ਆਏ ਹੋ ਉਹ ਪਰਿਵਾਰ ਦੇ ਸਿਰ ਮੱਥੇ ਔਰ ਪਰਿਵਾਰ ਹਮੇਸ਼ਾ ਹੀ ਤੁਹਾਡਾ ਰਿਣੀ ਰਹੂਗਾ। ਜਿਨ੍ਹਾਂ ਨੇ ਦੁੱਖ ਦੇ ਸਮੇਂ ਦੇ ਵਿੱਚ ਦੁੱਖ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ